ਜੀ ਮਾਤਾ ਚਿੰਤਪੁਰਨੀ ਚੌਂਕ ਖੜ੍ਹੇ ਹਾਂ, ਲੈਣ ਦੇ ਲਓ ਕਿੱਡੀ ਲੰਬੀ ਲੱਗੀ ਹੋਈ ਹੈ। ਚਲੋ ਜੀ ਆਪਾਂ ਪਹਿਲੀ ਚੜ੍ਹਾਈ ਚੜ੍ਹਨ ਲੱਗੇ ਹਾਂ, ਮਹਾਰਾਜ ਚਿੰਤਪੁਰਨੀ ਦੀ ਜਿਹੜੀ ਚੌਹਾਲ ਤੋਂ ਸ਼ੁਰੂ ਹੁੰਦੀ ਆ ਅਤੇ ਨਾਲੇ ਦਰਸ਼ਨ ਕਰੋ ਜਿੱਦਾਂ ਮਾਤਾ ਜੀ ਦੇ, ਹਰੇਕ ਲੰਗਰ ਦੇ ਵਿੱਚ ਪੰਡਾਲ ਬਣਿਆ ਹੋਇਆ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਅਤੇ ਜੈ ਮਾਤਾ ਜੀ ਜੀ ਸਾਰਿਆਂ ਨੂੰ। ਅਤੇ ਤੁਹਾਨੂੰ ਜਿੱਦਾਂ ਪਤਾ ਹੀ ਆ ਜੀ ਮਾਤਾ ਚਿੰਤਪੁਰਨੀ ਦੇ ਨਰਾਤੇ ਚੱਲ ਰਹੇ ਆ, ਅਤੇ ਆਪਾਂ ਅੱਜ ਖੜ੍ਹੇ ਹਾਂ ਜੀ ਹੁਸ਼ਿਆਰਪੁਰ ਅਤੇ ਚੌਥਾ ਨਰਾਤਾ ਆ ਅੱਜ, ਅਤੇ ਵਿਰਾਟ ਸਿੱਧੂ ਭਾਅ ਜੀ ਉਹਨਾਂ ਨੂੰ ਆਪਾਂ ਉਡੀਕ ਕਰ ਰਹੇ ਹਾਂ। ਅਤੇ ਅੱਜ ਤੁਹਾਨੂੰ ਆਪਾਂ ਚੌਹਾਲ ਦੇ ਵਿੱਚ ਜਿੰਨੇ ਵੀ ਜਿੱਦਾਂ ਲੰਗਰ ਵਗੈਰਾ ਲੱਗਦੇ ਆ ਜਾਂ ਸ਼ਰਧਾਲੂ ਸੰਗਤਾਂ ਮਾਤਾ ਚਿੰਤਪੁਰਨੀ ਦਰਬਾਰ ਨੂੰ ਜਾਂਦੀਆਂ ਆ ਸਾਰਾ ਹੀ ਮਾਹੌਲ ਤੁਹਾਨੂੰ ਦਿਖਾਵਾਂਗੇ, ਵਿੱਚ ਵਿੱਚ ਡਰੋਨ ਦੇ ਸ਼ੋਟ ਵੀ ਦਿਖਾਵਾਂਗੇ। ਜਿੰਨੇ ਵੀ ਸਾਡੇ ਚੈਨਲ 'ਤੇ ਨਵੇਂ ਆ ਪਹਿਲਾਂ ਚੈਨਲ ਸਬਸਕ੍ਰਾਈਬ ਕਰ ਲਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਅਤੇ ਲਾਈਕ ਅਤੇ ਕਮੈਂਟ ਜ਼ਰੂਰ ਕਰਿਆ ਕਰੋ, ਕਿਉਂਕਿ ਸਾਨੂੰ ਥੋੜ੍ਹਾ ਮੋਟਿਵ ਮਿਲਦਾ ਰਹੇ ਹੋਰ ਵੀ ਵੀਡੀਓ ਬਣਾਉਣ ਵਾਸਤੇ। ਅਤੇ ਸ਼ੇਅਰ ਜ਼ਰੂਰ ਕਰਿਆ ਕਰੋ ਕਿ ਤਾਂ ਜੋ ਜਿਹੜੇ ਵੀ ਸੰਗਤਾਂ ਆ ਜਾਂ ਸ਼ਰਧਾਲੂ ਆ ਮਾਤਾ ਚਿੰਤਪੁਰਨੀ ਦਰਬਾਰ 'ਤੇ ਨਹੀਂ ਜਾ ਸਕਦੇ, ਘਰੇ ਬਹਿ ਕੇ ਹੀ ਜਿਹੜਾ ਕਿ ਇਹ ਸਾਰਾ ਜੋ ਵੀ ਇੱਥੇ ਦਾ ਮਾਹੌਲ ਆ ਉਹ ਦੇਖ ਸਕਣ। ਅਤੇ ਬਾਕੀ ਹੁਣ ਵਿਰਾਟ ਸਿੱਧੂ ਭਾਈ ਦਾ ਆਪਾਂ ਵੇਟ ਕਰ ਰਹੇ ਹਾਂ, ਅਤੇ ਜਿੱਦਾਂ ਹੀ ਆਉਂਦੇ ਆ ਅਤੇ ਫਿਰ ਆਪਾਂ ਚੱਲਦੇ ਹਾਂ ਅਤੇ ਬਣੇ ਰਹੋ ਬਲੌਗ ਦੇ ਵਿੱਚ। ਫਾਈਨਲੀ ਸਾਡੇ ਭਾਅ ਜੀ ਹੁਣੀ ਆ ਗਏ ਆ, ਹਮੇਸ਼ਾ ਦੀ ਤਰ੍ਹਾਂ ਬਹੁਤ ਜਲਦੀ ਆਉਂਦੇ ਆ, ਅਤੇ ਇਹ ਬੰਨੇ ਸਾਡੇ ਕੋਲ ਆ ਗਏ ਆ ਅਤੇ ਅੱਜ ਆਪਾਂ ਇਹਨਾਂ ਦੇ ਸ਼ਹਿਰ ਖੜ੍ਹੇ ਹਾਂ, ਇਹ ਸਾਨੂੰ ਅੱਜ ਸਾਰ ਘੁਮਾਉਣਗੇ। ਅਤੇ ਬਾਕੀ ਹੁਣ ਆਪਾਂ ਚੱਲਦੇ ਹਾਂ ਅਤੇ ਬਲੌਗ ਨੂੰ ਕਰਦੇ ਹਾਂ ਸ਼ੁਰੂ। ਲਓ ਜੀ ਮਾਤਾ ਚਿੰਤਪੁਰਨੀ ਚੌਂਕ ਖੜ੍ਹੇ ਹਾਂ, ਅਤੇ ਸੰਗਤਾਂ ਜਾ ਰਹੀਆਂ ਜੀ ਪੈਦਲ ਵੀ ਅਤੇ ਸੰਗਤਾਂ ਜਾ ਰਹੀਆਂ ਜੀ ਆਪਣੇ ਵਾਹਨਾਂ 'ਤੇ ਵੀ। ਬਸ ਹੁਣ ਤੁਸੀਂ ਦੇਖੀ ਜਾਓ ਸਾਰਾ ਬਲੌਗ, ਅਤੇ ਤੁਸੀਂ ਹਿਸਾਬ ਲਾ ਲਓ ਸ਼ਾਮ ਦੇ ਵੱਜਿਆ ਜੀ ਹਲੇ 6, ਤਾਂ ਹੁਣੇ ਰਸ਼ ਇੰਨਾ ਆ ਅਤੇ ਅੱਗੇ ਚੌਹਾਲ ਵਾਲੀ ਸਾਈਡ ਰਸ਼ ਜਿਹੜਾ ਜ਼ਿਆਦਾ ਹੁੰਦਾ। ਇਹ ਹੈਗਾ ਜੀ ਮਾਤਾ ਚਿੰਤਪੁਰਨੀ ਚੌਂਕ ਜਿਹਨੂੰ ਆਪਾਂ ਕਹਿੰਦੇ ਹਾਂ। ਸਾਹਮਣੇ ਸਾਡੇ ਜਾ ਰਿਹਾ ਵਿਰਾਟ ਸਿੱਧੂ ਭਾਅ ਜੀ ਹੁਣੀ, ਕਰੋ ਚੈੱਕ ਜੀ ਇੱਧਰ ਲੰਗਰ ਸ਼ੁਰੂ ਹੋ ਗਏ ਆ, ਲੱਗੀਆਂ ਪਈਆਂ ਲਾਈਨਾਂ। ਹਾਲੇ ਆਪਾਂ ਹੁਸ਼ਿਆਰਪੁਰ ਦੇ ਵਿੱਚ ਹੀ ਹਾਂ, ਇੱਧਰ ਝੰਡੇ ਵਗੈਰਾ ਆ ਜਿੱਦਾਂ ਮੋਟਰਸਾਈਕਲਾਂ 'ਤੇ ਲਾਉਣੇ ਹੁੰਦੇ ਆ ਨਾ ਸਾਰਿਆਂ ਨੇ। ਹਰੇਕ ਸਾਲ ਕਹਿ ਲਓ ਕਿ ਬਹੁਤ ਜ਼ਿਆਦਾ ਉਤਸ਼ਾਹ ਹੁੰਦਾ ਆ, ਜਿੰਨੀਆਂ ਵੀ ਸੰਗਤਾਂ ਆ ਨਾ ਜਾਂਦੀਆਂ ਮਾਤਾ ਦੇ, ਬਾਕੀ DJ ਵਗੈਰਾ ਸਾਊਂਡ ਸਭ ਕੁਛ ਲੱਗਾ ਹੋਇਆ ਆ। ਹੁਸ਼ਿਆਰਪੁਰ ਤੋਂ ਤੁਸੀਂ ਹਿਸਾਬ ਲਾ ਲਓ ਕਿ 70-75 ਕਿਲੋਮੀਟਰ ਆ ਮਾਤਾ ਚਿੰਤਪੁਰਨੀ ਜੀ ਦਾ ਜਿਹੜਾ ਮੰਦਰ ਆ, ਅਤੇ ਸੰਗਤਾਂ ਅੰਦਰੋਂ ਤੁਰ ਕੇ ਜਾਂਦੀਆਂ ਸਾਰੀਆਂ ਪੈਦਲ ਯਾਤਰਾ ਕਰਦੀਆਂ ਆ। ਕਰੋ ਜੈੱਕ ਇੱਧਰ ਜੀ ਲੰਗਰ ਲੱਗੇ ਹੋਏ ਆ, ਅਤੇ ਬਾਕੀ ਜਿੱਦਾਂ ਟੋਇਜ਼ ਖਿਡੌਣੇ ਵਗੈਰਾ ਵੀ ਬੱਚਿਆਂ ਵਾਸਤੇ ਲੱਗੇ ਹੋਏ ਆ। ਅਤੇ ਆਹ ਹੈਗਾ ਜੀ ਇੱਥੇ ਮੰਦਰ, ਇੱਥੇ ਵੀ ਮਤਲਬ ਕਿ ਜਿਹੜਾ ਕਿ ਸੰਗਤਾਂ ਦਾ ਰਸ਼ ਬਹੁਤ ਜ਼ਿਆਦਾ ਹੁੰਦਾ ਆ। ਇਹ ਸਾਰਾ ਹੀ ਰੋਡ ਜਾਮ ਹੋਇਆ ਹੋਣਾ, ਕੁਛ ਕੁ ਟਾਈਮ ਅਸੀਂ ਥੋੜ੍ਹਾ ਟਾਈਮ ਨਾਲ ਇਸ ਕਰਕੇ ਨਿਕਲੇ ਹਾਂ ਕਿਉਂਕਿ ਹਲੇ ਬਹੁਤ ਸਾਰੇ ਲੋਕ ਜਿਹੜੇ ਆਪੋ ਆਪਣੇ ਕੰਮਾਂ ਕਾਰਾਂ 'ਤੇ ਗਏ ਹੁੰਦੇ ਆ। ਅਤੇ ਬਾਕੀ ਜਿਹੜਾ ਮਾਹੌਲ ਹੈ ਨਾ ਬਹੁਤ ਵਧੀਆ ਆ, ਅਤੇ ਇੱਥੇ ਲੱਗੇ ਆ ਜੀ ਗੋਲ ਗੱਪਿਆਂ ਦਾ ਲੰਗਰ, ਕਰੋ ਚੈੱਕ ਸੰਗਤਾਂ। ਹੈਗਾ ਜੀ ਗੋਲ ਗੱਪਿਆਂ ਦਾ ਲੰਗਰ, ਕਾਫੀ ਸੰਗਤਾਂ ਨੇ, 100 ਦੇ ਵਿੱਚੋਂ 99% ਜਿਹੜੀਆਂ ਸੰਗਤਾਂ ਨਾ ਬਿਲਕੁਲ ਅਦਬ ਦੇ ਨਾਲ ਅਤੇ ਸਤਿਕਾਰ ਦੇ ਨਾਲ ਆਉਂਦੀਆਂ ਨੇ। ਵਿੱਚੋਂ 1% ਬੰਦੇ ਹੁੰਦੇ ਨੇ ਜਿਹੜੇ ਕਿ ਸਾਰਿਆਂ ਦਾ ਮਾਹੌਲ ਖਰਾਬ ਕਰਦੇ ਨੇ, ਉਹ ਭਾਵੇਂ ਤੁਸੀਂ ਕਹਿ ਲਓ ਕਿ ਬਾਜੇ ਵਗੈਰਾ ਵਜਾ ਕੇ ਹੋਰਨ ਵਜਾ ਕੇ ਜਾਂ ਵੈਸੇ ਹੀ ਮੋਟਰਸਾਈਕਲਾਂ 'ਤੇ ਹੈ ਨਾ ਹੁੱਲੜਬਾਜ਼ੀ ਕਰਕੇ,
ਤੇ ਮੈਂ ਵੀ ਤੁਹਾਨੂੰ ਵੀਡੀਓ ਵਿੱਚ ਦੱਸਣਾ ਚਾਹੁੰਦਾ ਕਿ ਜਿਹੜਾ ਹੁਸ਼ਿਆਰਪੁਰ ਦੀ ਪੁਲਿਸ ਹੈ ਬਹੁਤ ਸਟ੍ਰਿਕਟ ਹੋਈ ਪਈ ਹੈ ਇਹਨਾਂ ਚੀਜ਼ਾਂ ਤੋਂ, ਜਿਨ੍ਹਾਂ ਦੀ 18 ਸਾਲ ਤੋਂ ਘੱਟ ਦੀ ਉਮਰ ਆ ਨਾ ਉਹ ਆਪਣੇ ਬੱਚਿਆਂ ਨੂੰ ਮੋਟਰਸਾਈਕਲ ਦੇ ਕੇ ਜਾਂ ਨਾ ਭੇਜਣ। ਕੋਸ਼ਿਸ਼ ਕਰਨ ਕਿ ਆਪਣੇ ਪੇਰੈਂਟਸ ਨਾਲ ਜਿਹੜੇ ਨਿਆਣੇ ਆ ਆਪਣੇ ਮਾਪਿਆਂ ਦੇ ਨਾਲ ਹੀ ਆਉਣ। ਅਤੇ ਬਾਕੀ ਜੁਰਮਾਨਾ ਤੁਹਾਨੂੰ ਪਤਾ ਹੈ ਜੀ, 25,000 ਰੁਪਏ ਜੁਰਮਾਨਾ ਅਤੇ 3 ਸਾਲ ਦੀ ਕੈਦ ਆ ਉਹਦੇ ਵਿੱਚ ਦੱਸੀ ਗਈ ਹੈ। ਇਹ ਵੀ ਸਾਡਾ ਫਰਜ਼ ਆ ਦੱਸਣਾ, ਠੀਕ ਹੈ ਨਾ। ਕਈ ਵਾਰੀ ਬੱਚਾ ਸਾਡਾ ਬਲੌਗ ਦੇਖ ਕੇ ਆਪਣਾ ਘਰ ਮੋਟਰਸਾਈਕਲ ਲੈ ਕੇ ਆ ਜਾਂਦਾ। ਲਓ ਜੀ, ਸਾਰੇ ਪਾਸੇ ਜਾਮ ਹੀ ਜਾਮ। ਇੱਥੋਂ ਸ਼ੁਰੂ ਹੋ ਗਈਆਂ, ਮਤਲਬ ਕਿ ਆਪਾਂ ਹੁਸ਼ਿਆਰਪੁਰ ਤੋਂ ਝੋਲ ਵਾਲੀ ਸਾਈਡ ਨੂੰ ਸ਼ੁਰੂ ਹੀ ਹੋਏ ਹਾਂ। ਬਹੁਤ ਭਰਮੇ ਜਿਹੜੇ ਆ ਨਾ ਇਹ ਮੇਲੇ ਲੱਗਦੇ ਆ ਮਾਤਾ ਚਿੰਤਪੁਰਨੀ ਜੀ ਦੇ, ਕਿਉਂਕਿ ਇਹ ਮੇਲਿਆਂ ਦੇ ਵਿੱਚ ਜਿਹੜੇ ਲੰਗਰਾਂ ਵਾਲੇ ਵੀ ਆਪਣੀ ਸੇਵਾ ਬਖੂਬੀ ਕਰਦੇ ਆ, ਅਤੇ ਮਤਲਬ ਕਿ ਕਹਿ ਲਓ ਸੰਗਤਾਂ ਦੇ ਵਿੱਚ ਵੀ ਬਹੁਤ ਜ਼ਿਆਦਾ ਉਤਸ਼ਾਹ ਹੁੰਦਾ ਕਿ ਆਉਣ ਜਾਣ ਦਾ ਨਾ। ਅਤੇ ਬਲੌਗ ਆਪਾਂ ਜੀ ਪੰਜਾਬੀ 'ਚ ਹੀ ਬਣਾਈ ਦੇ, ਜ਼ਿਆਦਾ ਹਿੰਦੀ ਬੋਲ ਲਈ ਦੀ ਆ, ਪਰ ਕਿਉਂਕਿ ਆਪਣੇ ਨਾਲ ਸਭ ਤੋਂ ਜ਼ਿਆਦਾ ਜਿਹੜੇ ਸਬਸਕ੍ਰਾਈਬਰ ਉਹ ਪੰਜਾਬੀ ਜੁੜੇ ਹੋਏ ਆ, ਇਸ ਕਰਕੇ ਆਪਾਂ ਬਲੌਗ ਪੰਜਾਬੀ 'ਚ ਹੀ ਬਣਾ ਰਹੇ ਹਾਂ। ਅਤੇ ਸਾਡੇ ਭਾਅ ਜੀ ਉਹਨਾਂ ਦਾ ਜਿਹੜਾ ਬਲੌਗ ਆ ਇਹਨਾਂ ਦਾ ਹਿੰਦੀ ਵਿੱਚ ਆਉਂਦਾ ਹੁੰਦਾ ਆ, ਇਹ ਭਾਅ ਜੀ ਹੁਣ ਹਿੰਦੀ 'ਚ ਬੋਲਦੇ ਆ, ਕਿਉਂਕਿ ਸ਼ਹਿਰ ਦੇ ਵਿੱਚ ਇਹਨਾਂ ਨਾਲ ਲਿੰਕ ਕੁਛ ਕੁ ਉਹੋ ਜਿਹੇ ਸਬਸਕ੍ਰਾਈਬਰਾਂ ਦੇ ਆ ਜਿਹੜੇ ਹਿੰਦੀ ਸਮਝਦੇ ਆ, ਪੰਜਾਬੀ ਨਹੀਂ ਸਮਝ ਆਉਂਦੀ। ਇਸ ਪ੍ਰੋਜੈਕਟ ਉੱਧਰ ਸਾਹਮਣੇ ਵੀ ਲੰਗਰ ਲੱਗਿਆ ਹੋਇਆ ਆ। ਤੁਹਾਨੂੰ ਇੱਥੇ ਜਿਹੜੀ ਚੀਜ਼ ਆਪਾਂ ਕਹਿ ਰਹੇ ਨਾ ਬਾਜ਼ਾਰ ਦੇ ਵਿੱਚ ਬਹੁਤ ਮਹਿੰਗੀ ਆ, ਜਦੋਂ ਉਹ ਚੀਜ਼ ਲੰਗਰ ਦਾ ਰੂਪ ਧਾਰਨ ਕਰਦੀ ਹੈ ਨਾ, ਤਾਂ ਤੁਸੀਂ ਹਿਸਾਬ ਲਾ ਲਓ ਕਿ ਮਾਲਕ ਜਦੋਂ ਦਿੰਦਾ ਆ ਮਾਤਾ ਚਿੰਤਪੁਰਨੀ ਜਦੋਂ ਖਾਣ ਨੂੰ ਤੁਹਾਨੂੰ ਦਿੰਦੀ ਆ, ਨਹੀਂ ਸਕਦੇ ਹਾਂ ਇਹਦੇ ਕਿ ਮੱਥਾ ਟੇਕ ਕੇ ਆਪਾਂ ਸਤਿਕਾਰ ਨਾਲ ਖਾ ਸਕਦੇ ਹਾਂ। ਕਹਿੰਦੇ ਕਿ ਡੋਸਿਆਂ ਦੀਆਂ ਪਲੇਟਾਂ ਬਹੁਤ ਮਹਿੰਗੀਆਂ ਨੇ ਹੈ ਨਾ, ਇੱਥੇ ਆਪਣੇ ਬਦਾਮ ਦੁੱਧ ਕੇਸਰ ਦੁੱਧ ਚੱਲਦਾ ਆ, ਆਪਾਂ ਵੈਸੇ ਖਾਣ ਪੀਣ ਜਾਵਾਂਗੇ ਇਹਨਾਂ ਚੀਜ਼ਾਂ ਦੇ ਰੇਟ ਬਹੁਤ ਆ, ਪਰ ਜਦੋਂ ਲੰਗਰ ਦਾ ਰੂਪ ਧਾਰਨ ਕਰਦੀ ਇਹ ਚੀਜ਼ਾਂ ਅਨਮੋਲ ਬਣ ਜਾਂਦੀ ਹੈ। ਫਾਈਨਲੀ 5 ਮਿੰਟ ਦੇ ਜਾਮ ਤੋਂ ਬਾਅਦ ਆਪਾਂ ਫਿਰ ਵਾਪਸ ਨਿਕਲ ਪਏ ਹਾਂ ਪੱਧਰੇ ਰੋਡ 'ਤੇ। ਉੱਥੇ ਲੰਗਰ ਲੱਗਾ ਹੋਣ ਕਰਕੇ ਨਾ ਸੰਗਤਾਂ ਜਿੱਦਾਂ ਰੋਡ ਦੇ ਵਿੱਚ ਹੀ ਖੜ੍ਹ ਕੇ ਆਪਣਾ ਲੰਗਰ ਵਗੈਰਾ ਛਕਦੀਆਂ, ਇਸ ਕਰਕੇ ਥੋੜ੍ਹਾ ਨਾ ਉੱਥੇ ਜਾਮ ਲੱਗ ਜਾਂਦਾ ਜਾਂ ਕਈ ਸੰਗਤਾਂ ਰੋਕਦੀਆਂ ਲੰਗਰ ਛਕਣ ਵਾਸਤੇ। ਇੱਧਰ ਦੇਖ ਲਓ ਜੀ ਕਿੰਨੇ ਝੰਡੇ ਹੀ ਝੰਡੇ ਆ ਜਿਨ੍ਹਾਂ ਨੇ ਮੋਟਰਸਾਈਕਲਾਂ 'ਤੇ ਲਾਉਣੇ ਹੋਣ ਨਾ ਜਾਣ ਵਾਸਤੇ, ਜਿੱਦਾਂ ਲਾਉਂਦੇ ਹੀ ਆ ਸਾਰੇ ਜਿੰਨੀਆਂ ਵੀ ਸੰਗਤਾਂ ਜਾਂਦੀਆਂ ਆ। ਆਹ ਕਰੋ ਚੈੱਕ ਇੱਧਰ, ਲੰਗਰਾਂ 'ਤੇ ਰਸ਼ ਹੀ ਰਸ਼ ਆ। ਜ਼ਿਆਦਾਤਰ ਮੈਂ ਦੇਖਿਆ ਆਈਸਕ੍ਰੀਮ ਦੇ ਲੰਗਰ, ਗੋਲ ਗੱਪਿਆਂ ਦੇ ਲੰਗਰ, ਇਹਨਾਂ ਚੀਜ਼ਾਂ ਦੇ ਲੰਗਰ ਜ਼ਿਆਦਾ ਲੱਗੇ ਹੁੰਦੇ ਆ। ਕੁਛ ਕੁ ਲੰਗਰ ਆ ਜਿਹੜੇ ਉਹ ਰਾਤ ਨੂੰ ਹੀ ਸ਼ੁਰੂ ਹੋਣੇ ਆ, ਕੁਛ ਕੁ ਦਿਨੇ ਚੱਲਦੇ ਹੁੰਦੇ ਆ। ਦੇਖੋ ਇੱਧਰ ਪੰਡਾਲ ਲੱਗੇ ਹੋਏ ਆ। ਸੇਫਟੀ ਜ਼ਰੂਰੀ ਹੈ ਜੀ, ਜਿਹੜੇ ਜਾ ਰਹੇ ਆ ਨਾ ਖਾਸ ਕਰਕੇ ਕੋਸ਼ਿਸ਼ ਕਰਿਓ ਕਿ ਹੈਲਮਟ ਵਗੈਰਾ ਜ਼ਰੂਰ ਲੈ ਕੇ ਜਾਣ, ਕਾਫੀ ਦੁਕਾਨਾਂ ਵਗੈਰਾ ਇੱਦਾਂ ਲੱਗੀਆਂ ਹੋਈਆਂ ਨਾ ਰੋਡ 'ਤੇ, ਹੈਲਮਟ ਜ਼ਰੂਰ। ਜਿਹੜੇ ਸਰਦਾਰ ਹੈ ਚਲੋ ਉਹ ਤਾਂ ਪੱਗ ਬੰਨਦੇ ਹੀ ਬੰਨਦੇ ਆ, ਜਿਹੜੇ ਨਹੀਂ ਸਰਦਾਰ ਹੈਗੇ ਬੰਦੇ ਜ਼ਰੂਰ ਹੈਲਮਟ ਲੈ ਕੇ ਜਾਣ। ਇੱਧਰ ਦੇਖੋ ਜੀ ਆਈਸਕ੍ਰੀਮ ਦਾ ਲੰਗਰ ਲੱਗਾ ਹੋਇਆ ਆ, ਮਾਹੌਲ ਚੈੱਕ। ਲਓ ਜੀ ਇੱਧਰ ਵੀ ਸਟਾਲ ਲੱਗੇ ਹੋਏ, ਤਾਂ ਲਾਈਨ ਦੇਖੋ ਕਿੰਨੀ ਲੰਬੀ ਲੱਗੀ ਹੋਈ ਆ, ਬਹੁਤ ਲੰਗਰ ਆ। ਅਜੇ ਆਪਾਂ ਹੁਸ਼ਿਆਰਪੁਰ ਤੋਂ ਬਾਹਰ ਨਿਕਲ ਰਹੇ ਹਾਂ ਅਤੇ ਅੱਜੋਵਾਲ ਪਹੁੰਚੇ ਹਾਂ, ਮਤਲਬ ਕਿ ਅੱਜੋਵਾਲ ਆਦਮਬਾਲ ਜਿਹੜਾ ਹੈਗਾ ਨਾ ਆਦਮਬਾਲ। ਆਹ ਸਾਹਮਣੇ ਬਜਰੰਗ ਬਲੀ ਜੀ ਦੀ ਮੂਰਤੀ ਆ, SDCT ਪਬਲਿਕ ਸਕੂਲ ਆਦਮਬਾਲ। ਆਪਾਂ ਹੁਣ ਆਦਮਬਾਲ ਦੇ ਵਿੱਚ ਐਂਟਰੀ ਕਰ ਲਈ ਆ। ਸੰਗਤਾਂ ਦੇ ਵਿੱਚ ਨਾ ਉਤਸ਼ਾਹ ਬਹੁਤ ਹੁੰਦਾ ਆ, ਆਪਾਂ ਕਹਿ ਦੇਈਦਾ ਕਿ ਮੇਲੇ ਸ਼ੁਰੂ ਹੋ ਗਏ ਜੀ ਸਾਰੀ ਦੁਨੀਆਂ ਤੁਰ ਪੈਂਦੀ ਆ, ਪਰ ਜਾਣਾ ਅਦਬ ਦੇ ਨਾਲ ਉਹ ਸਭ ਤੋਂ ਵੱਡੀ ਗੱਲ ਆ। ਪਿਛਲੀ ਕਹਿ ਲਓ ਜਿੰਨੇ ਵੀ ਮੇਲੇ ਲੱਗੇ ਅਸੀਂ ਦੇਖੇ ਆ, ਚਲੋ ਕਾਫੀ ਸੰਗਤਾਂ ਆਪਣੇ ਹਿਸਾਬ ਕਿਤਾਬ ਨਾਲ ਹੀ ਜਾਂਦੀਆਂ ਆ, ਪਰ ਐਤਕੀ ਥੋੜ੍ਹੀ ਜਿਹੀ ਹੁਸ਼ਿਆਰਪੁਰ ਪੁਲਿਸ ਵੀ ਸਟ੍ਰਿਕਟ ਜਿਹੜੀ ਹੋਈ ਹੋਈ ਇਹਨਾਂ ਕਰਕੇ ਹੈ ਨਾ, ਥੋੜ੍ਹਾ ਜਿਹਾ
ਹੋਰ ਸੁਧਾਰ ਹੋਇਆ ਇਹਨਾਂ ਚੀਜ਼ਾਂ ਦੇ ਵਿੱਚ, ਹੁੱਲੜਬਾਜ਼ੀ ਤੇ ਥੋੜਾ ਜਿਹਾ ਕਾਬੂ ਕੀਤਾ ਆ। ਲਓ ਜੀ ਆਦਮਬਾਲ ਦੇ ਲੰਗਰ ਪਾਪਾ ਰੁਕ ਗਏ ਆ। ਆਦਮਬਾਲ ਵਾਲਿਆਂ ਵੱਲੋਂ ਲੰਗਰ ਲਾਇਆ ਗਿਆ ਹੈ। ਕਰੋ ਚੈੱਕ ਇੱਧਰ ਮਾਤਾ ਜੀ ਦਾ ਜਿਹੜਾ ਪੰਡਾਲ ਆ ਸਜਾਇਆ ਹੋਇਆ, ਇੱਧਰ ਸਾਹਮਣੇ ਜਿਹੜਾ ਇੱਕ ਲੰਗਰ ਲਗਾਇਆ ਗਿਆ ਆ ਅਤੇ ਹੁਣ ਆਪਾਂ ਇੱਥੇ ਰੁਕਦੇ ਹਾਂ। ਲਓ ਬਈ ਚੈੱਕ ਕਰੋ ਇੱਧਰ ਲਾਈਨਾਂ, ਹਰੇਕ ਲੰਗਰ ਦੇ ਵਿੱਚ ਮਤਲਬ ਰਸ਼ ਇੱਦਾਂ ਹੀ ਆ ਜਿੱਦਾਂ ਤੁਹਾਨੂੰ ਦਿਖ ਰਿਹਾ ਨਾ। ਅਤੇ ਥੋੜ੍ਹਾ ਜਿਹਾ ਅੱਗੇ ਹੋ ਕੇ ਆਪਾਂ ਇੱਥੇ ਪਾਰਕਿੰਗ ਦੇ ਵਿੱਚ ਲਾਉਂਦੇ ਹਾਂ ਮੋਟਰਸਾਈਕਲ ਅਤੇ ਫਿਰ ਆਪਾਂ ਚੱਲਦੇ ਹਾਂ ਲੰਗਰ 'ਤੇ। ਲਓ ਜੀ ਸਭ ਤੋਂ ਪਹਿਲਾਂ ਤਾਂ ਆਪਾਂ ਪਾਣੀ ਪੀਵਾਂਗੇ ਇੱਥੋਂ, ਅਤੇ ਇੱਧਰ ਤੁਹਾਨੂੰ ਲੰਗਰ ਦਿਖਾਉਂਦੇ ਹਾਂ ਲੱਗੇ ਹੋਏ, ਦਾਲ ਚਾਵਲ ਕੜੀ ਅਤੇ ਸਬਜ਼ੀ। ਅਤੇ ਕੁਛ ਇੱਧਰ ਸੰਗਤਾਂ ਬੈਠੀਆਂ ਹੋਈਆਂ ਨੇ ਰੈਸਟ ਕਰ ਰਹੀਆਂ ਨੇ ਇਹਨਾਂ ਨਾਲ, ਇੱਧਰ ਵੀ ਲੰਗਰ ਲੱਗਾ ਹੋਇਆ। ਲੁਧਿਆਣੇ ਵਾਲਿਆਂ ਦਾ ਵਿਸ਼ਾਲ ਭੰਡਾਰਾ, ਕਰੋ ਜੀ ਚੈੱਕ ਇੱਧਰ। ਇਹ ਲੁਧਿਆਣੇ ਤੋਂ ਦੇਖ ਲਓ ਸੰਗਤਾਂ ਨੇ ਆ ਕੇ ਅਤੇ ਇੱਥੇ ਲੰਗਰ ਲਗਾਇਆ ਆ। ਮਾਤਾ ਜੀ ਦਾ ਨਾ ਦਰਬਾਰ ਆ, ਮੈਨੂੰ ਫਿਲਹਾਲ ਕਰੈਕਟ ਲੋਕੇਸ਼ਨ ਨਹੀਂ ਪਤਾ, ਇੰਨਾ ਮੈਨੂੰ ਪਤਾ ਕਿ ਆਦਮਬਾਲ ਤੋਂ ਚੌਹਾਲ ਦੇ ਵਿੱਚ ਇਹ ਜਿਹੜੀ ਹੈ ਨਾ ਰੋਡ ਦੇ ਸੈਂਟਰ ਜਿਹਦੇ ਵਿੱਚ ਇਹ ਮੰਦਰ ਆਉਂਦਾ ਹੈ ਮਾਤਾ ਜੀ ਦਾ। ਇੱਧਰ ਬਿਆਸ ਵਾਲਿਆਂ ਨੇ ਪੰਡਾਲ ਲਾਇਆ ਹੋਇਆ ਲੰਗਰ ਲਈ, ਅਤੇ ਬਾਕੀ ਦੁਕਾਨਾਂ ਵਗੈਰਾ ਕਾਫੀ ਲੱਗੀਆਂ ਹੋਈਆਂ ਜਿੱਦਾਂ ਨਾ ਸਮਾਨ ਵਗੈਰਾ ਸੰਗਤਾਂ ਖਰੀਦਦੀਆਂ ਆ ਸਾਰਾ ਹੀ। ਅਤੇ ਉਹ ਸਾਹਮਣੇ ਹੈਗਾ ਜੀ ਮਾਤਾ ਜੀ ਦਾ ਮੰਦਰ, ਆਹ ਦੇਖੋ ਕਰੋ ਚੈੱਕ। ਅਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਆਪਾਂ ਇਹਦੇ ਡਰੋਨ ਸ਼ੋਟ, ਅਤੇ ਅੱਗੇ ਥੋੜ੍ਹਾ ਮੋਟਰਸਾਈਕਲ ਨੂੰ ਪਾਰਕ ਕਰ ਲਈਏ ਪਹਿਲਾਂ, ਇਹ ਤੁਹਾਨੂੰ ਦਿਖਾਉਂਦੇ ਹਾਂ। ਅਤੇ ਬਹੁਤ ਸਾਰੀਆਂ ਸੰਗਤਾਂ ਬੈਠੀਆਂ ਅਤੇ ਸਾਹਮਣੇ ਫੋਰਚੂਨ ਜਿਹੜਾ ਕਿ ਹੋਟਲ ਬਣਿਆ ਬਹੁਤ ਵੱਡਾ, ਅਤੇ ਆਪਾਂ ਇੱਥੇ ਰੁਕਦੇ ਹਾਂ। ਅਤੇ ਚੈੱਕ ਕਰੋ ਜੀ ਕਾਫੀ ਸੰਗਤਾਂ ਜਿਹੜੀਆਂ ਇਸ ਦਰਬਾਰ 'ਤੇ ਵੀ ਮਤਲਬ ਕਿ ਮੱਥਾ ਟੇਕਣ ਵਾਸਤੇ ਰੁਕਦੀਆਂ, ਜਿੰਨੀਆਂ ਵੀ ਸੰਗਤਾਂ ਜਾਂਦੀਆਂ ਇਸ ਦਰਬਾਰ 'ਚ ਮੱਥਾ ਟੇਕ ਕੇ ਹੀ ਜਾਂਦੀਆਂ ਆ। ਦਰਬਾਰ ਦੇ ਡਰੋਨ ਦੇ ਸ਼ੋਟ ਤੁਸੀਂ ਦੇਖ ਲਏ ਹੋਵੋਗੇ ਅਤੇ ਤੁਹਾਨੂੰ ਪਸੰਦ ਵੀ ਬਹੁਤ ਆਏ ਹੋਣਗੇ, ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਸਾਨੂੰ ਥੋੜ੍ਹਾ ਮੋਟਿਵ ਮਿਲਦਾ ਰਹੇ ਕਿ ਅਸੀਂ ਹੋਰ ਵੀ ਵੀਡੀਓ 'ਤੇ ਦਿੰਦੇ ਤੁਹਾਡੇ ਲਈ ਲੈ ਕੇ ਆਈਏ। ਠੀਕ ਹੈ ਜੀ, ਬਾਕੀ ਰਸ਼ ਚੈੱਕ ਕਰੋ ਇੱਕ ਵਾਰੀ, ਸੰਗਤਾਂ ਨਾ ਹੁਣ ਜਿੱਦਾਂ ਟਾਈਮ ਹੋ ਗਿਆ ਸ਼ਾਮ ਦਾ ਅਤੇ ਹੁਣ ਰਸ਼ ਹੀ ਰਸ਼ ਆ। ਇੱਧਰ ਜੀ ਕੇਲਿਆਂ ਦਾ ਲੰਗਰ ਲੱਗਾ ਹੋਇਆ ਆ, ਫਰੂਟਸ ਵਗੈਰਾ ਜਿੱਦਾਂ ਨਾ ਉਹ ਸਾਹਮਣੇ ਗੱਡੀ ਵਿੱਚ ਲਿਆਉਂਦੇ ਹੋਏ ਆ। ਇੱਧਰ ਜਿਹੜਾ ਲੰਗਰ ਆ ਲੰਗਰ ਦੇ ਵਿੱਚ ਦੇਖੋ ਸੰਗਤਾਂ ਹੀ ਸੰਗਤਾਂ, ਲੈਨ ਦੇ ਲੋਕ ਕਿੰਨੀ ਲੰਬੀ ਲੱਗੀ ਹੋਈ ਹੈ। ਦੇਖੋ ਤਾਂ ਜੀ ਸੰਗਤਾਂ ਦੇ ਵਿੱਚ ਜਿਹੜਾ ਕਿ ਮੇਲੇ ਦੀ ਖੁਸ਼ੀ ਕਿੰਨੀ ਆ, ਅਤੇ ਸੰਗਤ ਜਿਹੜੀਆਂ ਕਿ ਟਰਾਲੀਆਂ ਭਰ ਭਰ ਜਾ ਰਹੀਆਂ। ਕਰੋ ਚੈੱਕ, ਲਓ ਜੀ ਕਰੋ ਚੈੱਕ ਇੱਧਰ ਚੌਹਾਲ ਦੇ ਵਿੱਚ ਜੀ ਦੇਖੋ ਸੰਗਤਾਂ ਦਾ ਰਸ਼। ਹੁਣ ਇੱਥੇ ਲੰਗਰ ਵੀ ਬਹੁਤ ਆਉਣੇ ਆ ਅਤੇ ਜੀ ਜਾਮ ਵੀ ਬਹੁਤ ਆਉਣਾ ਆ। ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਕਾਫੀ ਅੱਗੇ ਤੱਕ ਜਾ ਕੇ ਆਈਏ। ਦੇਖੋ ਜਿੱਦਾਂ ਟਰੱਕ ਵਗੈਰਾ ਖੜ੍ਹੇ ਹੋਏ ਆ ਜਿੱਦਾਂ ਸੰਗਤਾਂ ਨਾ ਲੰਗਰ ਛਕਣ ਵਾਸਤੇ ਰੁਕੀਆਂ ਹੋਈਆਂ ਆ। ਅਤੇ ਉਹ ਸਾਹਮਣੇ ਦਰਗਾਹ ਆ ਬਾਬਾ ਜੀ ਦੀ, ਤਾਂ ਉੱਥੋਂ ਜਿਹੜੀ ਕਿ ਪਹਿਲੀ ਚੜ੍ਹਾਈ ਸ਼ੁਰੂ ਹੁੰਦੀ ਹੈ ਇੱਥੋਂ ਨਾ ਮਾਤਾ ਚਿੰਤਪੁਰਨੀ ਦੀ।
ਆਪਣੇ ਚੋਹਾਲ ਤੋਂ। ਕੁਛ ਕੁ ਸੰਗਤਾਂ ਪੈਦਲ ਜਿਹੜੀਆਂ ਵਾਪਸ ਆ ਰਹੀਆਂ ਆ ਅਤੇ ਕੁਛ ਕੁ ਜਾ ਰਹੀਆਂ। ਫੇਰ ਵੀ ਕਹਿ ਲਓ ਕਿ ਅਸੀਂ ਇਸ ਟਾਈਮ ਨਾ ਬਹੁਤ ਸਹੀ ਟਾਈਮ 'ਤੇ ਨਿਕਲੇ ਹੋਏ ਹਾਂ, ਜਿਨ੍ਹਾਂ ਨੇ ਤਾਂ ਵੈਸੇ ਮੈਂ ਜਾਣਾ ਨਾ ਵਧੀਆ ਤਰੀਕੇ ਨਾਲ, ਤੁਸੀਂ ਸਵੇਰ ਨੂੰ ਹੀ ਆਓ ਮੈਂ ਕਹਿੰਦਾ ਜ਼ਿਆਦਾ ਬੈਸਟ ਆ, ਕਿਉਂਕਿ ਕਾਫੀ ਸੰਗਤਾਂ ਜਿਹੜੀਆਂ ਜਾਂ ਲੋਕ ਆ ਉਹ ਆਪੋ ਆਪਣੇ ਕੰਮਾਂ ਕਾਰਾਂ 'ਤੇ ਗਏ ਹੁੰਦੇ ਹੈ ਨਾ, ਅਤੇ ਸੰਡੇ ਨੂੰ ਰਸ਼ ਜ਼ਿਆਦਾ ਹੁੰਦਾ ਆ। ਅਤੇ ਆਹ ਲਓ ਜੀ ਆਪਾਂ ਪਹਿਲੀ ਚੜ੍ਹਾਈ ਚੜ੍ਹਨ ਲੱਗੇ ਹਾਂ ਮਹਾਰਾਜ ਚਿੰਤਪੁਰਨੀ ਦੀ, ਜਿਹੜੀ ਚੋਹਾਲ ਤੋਂ ਸ਼ੁਰੂ ਹੁੰਦੀ ਆ। ਜੀ ਆਏਗਾ ਸ਼੍ਰੀ ਗੁਰੂ ਅਰਦਾਸ ਮਹਾਰਾਜ ਦਾ ਗੁਰਦੁਆਰਾ ਹੈ ਨਾ ਮੰਦਰ ਇਸ ਸਾਈਡ ਆ, ਅਤੇ ਇਸ ਦੇ ਨਾਲ ਹੀ ਦਰਬਾਰ ਹਜ਼ਰਤ ਬਾਬਾ ਸ਼ਾਹ ਖੁਸ਼ਹਾਲ ਸ਼ਾਹ ਜੀ। ਆਹ ਦਰਬਾਰ ਆ ਬਾਬਾ ਜੀ ਦਾ, ਅਤੇ ਇਸ ਦਰਬਾਰ ਦੇ ਬੈਕ ਸਾਈਡ ਹੈਗਾ ਜੀ ਚੋਹਾਲ ਡੈਮ। ਅਤੇ ਲਓ ਜੀ ਪਹਿਲੀ ਚੜ੍ਹਾਈ 'ਤੇ ਤਾਂ ਤੁਸੀਂ ਮਾਹੌਲ ਕਰੋ ਚੈੱਕ, ਇੱਧਰ ਹੈਗਾ ਜੀ ਲੰਗਰ ਲੱਗਾ ਹੋਇਆ, ਅਤੇ ਸਾਹਮਣੇ ਦੇਖੋ ਜੀ ਜਰਾ ਮੋੜ 'ਤੇ ਰਸ਼। ਮਤਲਬ ਕਿ ਘੈਂਟ ਫੀਲ ਹੋ ਰਿਹਾ ਆ, ਅਤੇ ਹਜੇ ਤੱਕ ਸਾਨੂੰ ਮਤਲਬ ਕੋਈ ਇੱਦਾਂ ਦਾ ਬੰਦਾ ਦੇਖਣ ਨੂੰ ਨਹੀਂ ਮਿਲਿਆ ਕਿ ਜਿਹੜਾ ਇੱਥੇ ਹੁੱਲੜਬਾਜ਼ੀ ਕਰਦਾ ਹੋਵੇ, ਜਾਂ ਵੈਸੇ ਸਾਰੇ ਆਪੋ ਆਪਣੀਆਂ ਫੈਮਿਲੀ ਦੇ ਨਾਲ ਹੈ ਨਾ, ਜਾਂ ਸੰਗਤਾਂ ਜਿੱਦਾਂ ਪਿੰਡੋਂ ਗੱਡੀਆਂ ਵਗੈਰਾ ਸ਼ਹਿਰਾਂ 'ਚੋਂ ਗੱਡੀਆਂ ਲੈ ਕੇ ਆਈਆਂ ਹੋਈਆਂ ਆ ਹੈ ਨਾ ਸੰਗ ਦੇ ਨਾਲ, ਸਾਰੇ ਬੜੇ ਅਦਬ ਦੇ ਨਾਲ ਮਤਲਬ ਜਾ ਰਹੇ ਆ। ਇੱਧਰ ਇੱਕ ਹੋਰ ਲੰਗਰ ਆ ਗਿਆ ਜੀ, ਅਤੇ ਤੁਸੀਂ ਹਿਸਾਬ ਲਾ ਲਓ ਕਿ ਇਹਨਾਂ ਨੇ 70-75 ਕਿਲੋਮੀਟਰ ਪੈਦਲ ਸਫ਼ਰ ਕਰਨਾ ਹੈ ਸੰਗਤਾਂ ਨੇ। ਮੈਂ ਜਿੱਥੋਂ ਤੱਕ ਦੇਖ ਰਿਹਾ ਕਿ ਗੱਡੀਆਂ ਮੋਟਰਸਾਈਕਲਾਂ ਦੀ ਸੰਗਤ ਬਹੁਤ ਘੱਟ ਆ, ਸਭ ਤੋਂ ਜ਼ਿਆਦਾ ਸੰਗਤ ਜਿਹੜੀ ਹੈ ਕਿ ਉਹ ਪੈਦਲ ਜਾ ਰਹੀ ਆ ਉਹਦੇ ਵਿੱਚ। ਅਤੇ ਕਾਫ਼ੀ ਕੁਛ ਅਸੀਂ ਤੁਹਾਨੂੰ ਦਰਸ਼ਨ ਕਰਾਉਣ ਵੀ ਆਏ ਹਾਂ ਨਾ, ਕਿਹੋ ਜਿਹੇ ਮੇਲੇ ਲੱਗਦੇ ਆ ਐਤਕੀ, ਕੀ ਇਸ ਵਾਰ ਮਤਲਬ ਕਿ ਬਦਲਿਆ ਗਿਆ ਆ ਨਾ। ਇੱਧਰ ਵੀ ਪੰਡਾਲ, ਪੰਡਾਲ ਹੀ ਪੰਡਾਲ ਜੀ, ਨਾਲੇ ਲੰਗਰ ਵਿੱਚ ਰੁਕਦੇ ਹਾਂ ਅਤੇ ਨਾਲੇ ਦੇਖਦੇ ਹਾਂ ਇੱਥੇ ਕਾਹਦਾ ਕਿਸ ਕਿਸੀ ਦਾ ਲੰਗਰ ਲੱਗਾ ਹੋਇਆ ਆ। ਅਤੇ ਚਿੰਤਪੁਰਨੀ ਲੰਗਰ ਸੇਵਾ ਕਮੇਟੀ ਵੱਲੋਂ ਹੁਸ਼ਿਆਰਪੁਰ ਤੋਂ ਜਿਹੜੇ ਆ ਨਾ ਇਹਨਾਂ ਨੇ ਲੰਗਰ ਲਗਾਇਆ ਆ। ਅਤੇ ਇੱਧਰ ਜੀ ਜਿਹੜੇ ਫਰੂਟ ਦਾ ਆ, ਫਰੂਟ ਚਾਟ ਦਾ ਲੰਗਰ ਆ, ਅਤੇ ਸਾਹਮਣੇ ਉੱਧਰ ਜੀ ਪੰਡਾਲ ਆ ਮਾਤਾ ਜੀ ਦਾ। ਅਤੇ ਤੁਹਾਨੂੰ ਇਸ ਸਾਈਡ ਦਿਖਾਉਂਦੇ ਹਾਂ, ਇਸ ਸਾਈਡ ਸਾਹਮਣੇ ਜਿੱਦਾਂ ਨਾ ਕਿਸੇ ਨੂੰ ਵੀ ਜਿੰਨੇ ਵੀ ਸੰਗਤਾਂ ਸ਼ਰਧਾਲੂ ਜਾ ਰਹੇ ਆ ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਮੈਡੀਸਨ ਦੀ ਲੋੜ ਆ, ਇੱਥੇ ਫ੍ਰੀ ਮੈਡੀਕਲ ਕੈਂਪ ਲੱਗਾ ਹੋਇਆ ਆ, ਇੱਥੋਂ ਤੁਸੀਂ ਦਵਾਈ ਵਗੈਰਾ ਲੈ ਸਕਦੇ ਆ। ਅਤੇ ਬਾਕੀ ਤੁਹਾਨੂੰ ਹੋਰ ਵੀ ਦਿਖਾਉਂਦੇ ਹਾਂ ਜਿੰਨੇ ਵੀ ਇੱਥੇ ਲੰਗਰ ਲੱਗੇ ਹੋਏ ਆ, ਅੰਦਰ ਜਿੱਦਾਂ ਨਾ ਕਹਿ ਲਓ ਕਿ ਪ੍ਰੋਪਰ ਕੀਤਾ ਹੋਇਆ ਇਹਨਾਂ ਨੇ, ਆਪਣੇ ਕੁਰਸੀਆਂ ਵਗੈਰਾ ਨਾ ਟੇਬਲ ਵਗੈਰਾ ਲੱਗੇ ਹੋਏ ਆ ਵਧੀਆ ਤਰੀਕੇ ਨਾਲ, ਅਤੇ ਦਹੀਂ ਭੱਲੇ ਮੇਰੇ ਹਿਸਾਬ ਨਾਲ ਸਾਰਾ ਇੱਥੇ ਲੰਗਰ ਵਗੈਰਾ ਜਿਹੜਾ ਚੱਲ ਰਿਹਾ ਆ। ਤੁਹਾਨੂੰ ਆਪਾਂ ਥੋੜ੍ਹਾ ਨਾ ਅੱਗੇ ਜਾ ਕੇ ਦਿਖਾਉਂਦੇ ਹਾਂ, ਇੱਧਰ ਕਰੋ ਜੀ ਚੈੱਕ ਜੀ, ਦਹੀਂ ਭੱਲਿਆਂ ਦਾ ਲੰਗਰ ਹੈ ਜੀ, ਅਤੇ ਕਾਫ਼ੀ ਸੰਗਤ ਜਿਹੜੀ ਰੁਕ ਕੇ ਛਕ ਰਹੀ ਆ। ਅਤੇ ਬਾਕੀ ਮੈਂ ਤਾਂ ਇਹੀ ਕਹਿੰਦਾ ਸੰਗਤਾਂ ਨੂੰ ਜਿੰਨੀਆਂ ਵੀ ਆਪਣੇ ਇੱਥੇ ਘਰਾਂ ਦੇ ਵਿੱਚ ਨੇ ਜ਼ਰੂਰ ਆਓ, ਅਤੇ ਇੱਕ ਵਾਰ ਇੱਥੇ ਮਾਹੌਲ ਚੈੱਕ ਕਰਕੇ ਜਾਓ, ਅਤੇ ਨਾਲੇ ਲੰਗਰ ਛਕੋ ਅਤੇ ਨਾਲੇ ਦਰਸ਼ਨ ਕਰੋ। ਜਿੱਦਾਂ ਮਾਤਾ ਜੀ ਦੇ ਨਾ ਹਰੇਕ ਲੰਗਰ ਦੇ ਵਿੱਚ ਪੰਡਾਲ ਇੱਦਾਂ ਬਣਿਆ ਹੋਇਆ ਆ।
ਹੁਸ਼ਿਆਰਪੁਰੀਆਂ ਦਾ ਲੰਗਰ ਤਾਂ ਤੁਸੀਂ ਦੇਖ ਹੀ ਲਿਆ ਸੀਗਾ ਜੀ, ਫਰੂਟ ਚਾਟ ਦਹੀਂ ਭੱਲੇ ਸਭ ਕੁਛ ਚੱਲ ਰਿਹਾ ਸੀਗਾ। ਹੁਣ ਇਸ ਰੋਡ 'ਤੇ ਜਦੋਂ ਆਪਾਂ ਕਹਿ ਦਈਏ ਨਾ ਕਿ ਲਓ ਜੀ ਮਟਰ ਪਨੀਰ ਵਗੈਰਾ ਦਾ ਲੰਗਰ ਸਾਰਾ ਲੱਗਾ ਹੋਇਆ ਇਸ ਸਾਈਡ, ਅਤੇ ਰਸ਼ ਵੀ ਆ ਕੇ ਮੈਂ ਦੇਖਿਆ ਕਾਫੀ ਕੰਟਰੋਲ ਦੇ ਵਿੱਚ ਆ, ਸੰਗਤ ਆਪ ਹੀ ਬਹੁਤ ਸਿਆਣੀ ਹੋ ਗਈ ਆ, ਇਹ ਤਾਂ ਕਈ ਬੰਦੇ ਓਵਰਟੇਕ ਕਰ ਕਰਕੇ ਜਾ ਕੇ ਨਾ ਅੱਗੇ ਜਾ ਕੇ ਜਾਮ ਵਗੈਰਾ ਲਾਉਂਦੇ ਆ। ਟਾਂਡੇ ਵਾਲਿਆਂ ਦਾ ਵਿਸ਼ਾਲ ਲੰਗਰ ਅੱਠਵਾਂ, ਜਿੱਥੋਂ ਜਿੱਥੋਂ ਵੀ ਤੁਸੀਂ ਦੇਖ ਰਹੇ ਹੋ ਨਾ ਸਾਡਾ ਇਹ ਵਾਲਾ ਬਲੌਗ, ਆਪਣੇ ਸ਼ਹਿਰ ਦਾ ਨਾਮ ਜ਼ਰੂਰ ਕਮੈਂਟ ਕਰਿਓ, ਕਿਉਂਕਿ ਤੁਹਾਡੇ ਸ਼ਹਿਰ ਦੇ ਕਾਫੀ ਜਿੱਦਾਂ ਕਿ ਸੰਗਤਾਂ ਨੇ ਲੰਗਰ ਲਾਏ ਹੋਏ ਆ, ਨਾਲੇ ਸਾਨੂੰ ਪਤਾ ਲੱਗੂਗਾ ਨਾ ਕਿੱਥੋਂ ਕਿੱਥੋਂ ਸਾਨੂੰ ਦੇਖ ਰਹੇ ਆ ਤੁਸੀਂ, ਕਿੱਥੇ ਕਿੱਥੇ ਤੱਕ ਸਾਡੀ ਵੀਡੀਓ ਪਹੁੰਚ ਰਹੀ ਆ। ਇੱਕ ਲੰਗਰ ਆ ਜੀ ਅੱਗੇ ਕਾਨਾ ਢੇਸੀਆਂ ਵਾਲਿਆਂ ਦਾ, ਉਹ ਲੰਗਰ ਸਭ ਤੋਂ ਮਸ਼ਹੂਰ ਲੰਗਰ ਆ, ਆਪਾਂ ਸਤਿਕਾਰ ਸਾਰਿਆਂ ਦਾ ਕਰਦੇ ਹਾਂ, ਪਰ ਜਿਹੜਾ ਮੰਨਿਆ ਗਿਆ ਲੰਗਰ ਉਹ ਕਾਫੀ ਅੱਗੇ ਆ, ਇਸ ਲਈ ਆਪਾਂ ਤੁਹਾਨੂੰ ਹੁਣ ਉਸ ਲੰਗਰ 'ਤੇ ਲੈ ਕੇ ਜਾ ਰਹੇ ਹਾਂ, ਕਿਉਂਕਿ ਉਸ ਦੇ ਵਿੱਚ ਜਿੱਦਾਂ ਕਾਫੀ ਮਟਰ ਪਨੀਰ ਵਗੈਰਾ ਕਾਫੀ ਤਰ੍ਹਾਂ ਦੀਆਂ ਸਬਜ਼ੀਆਂ ਹੁੰਦੀਆਂ ਆ, ਅਤੇ ਰਾਤ ਨੂੰ ਉਹਦੇ ਵਿੱਚ ਚੱਲਦਾ ਜੀ ਕੇਸਰ ਦੁੱਧ। ਅਤੇ ਪਾਣੀ ਪੀਂਦੇ ਹਾਂ ਕਿਉਂਕਿ ਵਿਰਾਟ ਭਾਜੀ ਹੁਣੀ ਪਾਣੀ ਪੀਣਾ ਸੀਗਾ। ਲਓ ਜੀ ਇਹ ਹੈਗਾ ਜੀ ਲੰਗਰ ਕਾਨਾ ਢੇਸੀਆਂ ਵਾਲਿਆਂ ਦਾ, ਇੱਥੇ ਦਰਬਾਰ ਆ ਇੱਕ, ਉਹਦਾ ਗੇਟ ਆ, ਇਹ ਲੰਗਰ ਆ ਜੀ। ਇਹ ਜਿੱਦਾਂ ਲੰਗਰ ਜੀ ਚੱਲਣੇ ਵਾਲਾ ਹੀ ਆ, ਇਹ ਲੰਗਰ ਯਾਰ ਰਾਤ ਨੂੰ ਚੱਲ ਜਾਂਦਾ, ਪੰਡਾਲ ਦਾ ਰੱਖ ਰਿਹਾ ਆ, ਇੱਧਰ ਸੰਗਤਾਂ ਖੜੀਆਂ ਹੋਈਆਂ, ਟੋਫੀਆਂ ਵੰਡ ਰਹੇ ਹਾਲੇ, ਟੋਫੀਆਂ ਦਾ ਲੰਗਰ ਲੱਗਾ ਹੋਇਆ ਇੱਧਰ। ਇਹ ਸੀਗਾ ਜੀ ਲੰਗਰ ਮੇਨ, ਇੱਥੇ ਜਿੱਦਾਂ ਕਾਫੀ ਤਰ੍ਹਾਂ ਦੀਆਂ ਦਾਲਾਂ ਸਬਜ਼ੀਆਂ ਬਣਦੀਆਂ, ਅਤੇ ਨਾਲ ਰਾਤ ਨੂੰ ਹੈ ਨਾ ਕੇਸਰ ਦੁੱਧ ਦਾ ਜਿਹੜਾ ਉਹ ਇੱਥੇ ਚੱਲਦਾ ਲੰਗਰ। ਦੂਰੋਂ ਹੈ ਨਾ ਜਿੱਦਾਂ ਲੰਗਰਾਂ ਦਾ ਪੰਡਾਲ ਇੱਦਾਂ ਲੱਗਦਾ ਜਿੱਦਾਂ ਕਿਤੇ ਮੰਦਿਰ ਸਜਿਆ ਹੁੰਦਾ ਹੈ ਨਾ, ਵਿੱਚ ਪੰਡਾਲ ਜੀ ਦਾ ਮਾਤਾ ਜੀ ਦਾ ਵੀ ਹੁੰਦਾ ਆ, ਸੋਹਣਾ ਹੀ ਬਹੁਤ ਲੱਗਦਾ, ਮਤਲਬ ਬਹੁਤ ਜ਼ਿਆਦਾ ਜਿੰਨੇ ਸਵਾਦ ਲੰਗਰ ਆ ਜਿੰਨੀ ਮਿਹਨਤ ਲੰਗਰਾਂ ਦੀ ਕੀਤੀ ਹੈ ਨਾ ਉਸ ਤੋਂ ਜ਼ਿਆਦਾ ਕਿਤੇ ਇਹਨਾਂ ਨੇ ਪੰਡਾਲ ਸਜਾਉਣ ਦੇ ਵਿੱਚ ਕੀਤੀ ਹੁੰਦੀ ਹੈ। ਐਵੇਂ ਨਹੀਂ ਕਹਿੰਦੇ ਮਾਤਾ ਚਿੰਤਪੁਰਨੀ ਦੇ ਮੇਲੇ ਚੱਲਦੇ ਆ ਨਾ ਜਦੋਂ, ਉਦੋਂ ਸਾਰੀ ਦੁਨੀਆ ਦੇਖਦੀ ਆ, ਚੀਜ਼ ਵੀ ਦੇਖਣ ਵਾਲੀ ਆ, ਦੇਖੀਏ ਕਿਉਂ ਨਾ। ਪਿੰਡ ਕਾਂਟੀਆਂ ਵੱਲੋਂ ਇੱਧਰ ਲਾਇਆ ਗਿਆ ਲੰਗਰ, ਆਪਾਂ ਸਾਰਿਆਂ ਦਾ ਨਾਮ ਦੱਸਣਾ ਤੁਹਾਨੂੰ ਜਿੰਨੇ ਨੇ ਸਾਨੂੰ ਕੱਢ ਹੋ ਰਿਹਾ ਨਾਮ ਲੈਫਟ ਦੇ ਸਾਫ ਸਾਫ, ਜਿਹੜੇ ਸਾਨੂੰ ਨਾਮ ਦਿਖ ਰਹੇ ਆ, ਮੈਂਗੋਵਾਲ ਇਹ ਹੈਗਾ ਲੰਗਰ ਮੈਂਗੋਵਾਲ ਦੇ। ਮੈਂਗੋਵਾਲ ਦੇ ਵੀ ਜਿਹੜੇ ਲੰਗਰ ਆ ਕਾਫੀ ਪੰਡਾਲ ਜਿਹੜੇ ਆ ਵੱਡੇ ਲਾਏ ਗਏ ਆ। ਇਹ ਹੈਗਾ ਜੀ ਅੱਡਾ ਮੈਂਗੋਵਾਲ, ਬਹੁਤ ਸੰਗਤਾਂ ਆ, ਜਿਵੇਂ ਅੱਗੇ ਨੂੰ ਆਪਾਂ ਵੱਧ ਰਹੇ ਹਾਂ ਨਾ ਰਸ਼ ਥੋੜ੍ਹਾ ਜਿਹਾ ਉਨਾ ਹੀ ਜ਼ਿਆਦਾ ਵੱਧ ਰਿਹਾ ਆ, ਕੋਸ਼ਿਸ਼ ਕਰਦੇ ਹਾਂ ਕਿ ਆਪਾਂ ਇੱਥੇ ਕਿਤੇ ਰੁਕੀਏ ਸਾਈਡ 'ਤੇ। ਆਪਾਂ ਮੈਂਗੋਵਾਲ ਖੜ੍ਹੇ ਹੋਏ ਹਾਂ ਜੀ, ਅਤੇ ਬਲੌਗ ਨੂੰ ਆਪਾਂ ਕਰਦੇ ਜੀ ਇੱਥੇ ਸਮਾਪਤ। ਜੇਕਰ ਤੁਹਾਨੂੰ ਸਾਡਾ ਬਲੌਗ ਵਧੀਆ ਲੱਗਾ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਚੈਨਲ ਨੂੰ, ਗੱਲ ਸਬਸਕ੍ਰਾਈਬ, ਅਤੇ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹਾਂ। ਤੁਹਾਨੂੰ ਮਿਲ ਜਾਏਗਾ ਕਿਸੇ ਹੋਰ ਨਵੇਂ ਬਲੌਗ ਦੇ ਵਿੱਚ।